आजूगा कोई ना पुत, तू ओदी फिक्र ना कर, तू ओदी फिक्र ना कर। देख भाई मेरी सुन गल, हुण पता नहीं की हो गया उहनू, है काली हो गई, सानू जाना पऊ, कदे मुंडे नू ही कुछ हो जे, साड्या तू पसंद आ, ठीक आ, आपां ब्याह दा कढ़ा लांगे तरीक तरूक कोई सियाणे बंदे नाल गल करके पिंड। हुण भाई कर जाने आपां, खंभणी बन जाने, मूंह करा जाने, खंभणी लैके आ, कोई ना लै, सारा कुछ नाल लैके आया रब थले ला लू नहीं रब वेला यार तू मुझ पानी पूनी पास ही आ गए जिदे तेरा जी करू कुड़ी देखण आ जाओ, सागल पा दांगे थोड़ा, ठीक है। हुण सानू इजाजत दो भाई, साडा मुंडा होगा बिमार, सानू जान दो, ला लिया कर मड़ी जी, पानी लिया मुंडे नू, वाहेगुरु वाहेगुरु, थोड़ी देर मनिंदर दौरा पैगा, दौरा पानी लिया, पानी वाहेगुरु मुंडिया बर्फ बर्फ लै दे, सत्ते बर्फ रखो, बर्फ नहीं कौन है, मनिंदर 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 कौन है, मनिंदर कौन है, मनिंदर मनिंदर की कसर हो गई, मनिंदर की कसर हो गई, तू ऐ कर गहना चक माता का, हाँ तू गहना चक, वाहेगुरु कौन है मनिंदर, मनिंदर कौन है, मुझे लगता कोई जवानी पैर मरिया हुआ, पक्का उपरी हो गई, चील मनिंदर ने लुट लिया, ये नहीं डॉक्टर ठीक होना, तेन दस दी गल, पैसा पूसा फेर देवा गे यार, हाँ मैं तेन फेर दे दूंगा, कोई ना भाई मैं घरे दे आऊंगा, साडा मुंडा मैं कहना खड़ जा मड़ा जा तू जा ना, ओ मुंडिया मेरी गल सुन, मैं डॉक्टर को जाके आऊंगा, ठंडी ठंडी चले अज पूरे दी हवा, अज दी रात मेथों होनी नहीं जुदा, मनिंदर इना प्यार करदा मेनू,
ਘੋੜੇ ਐਮ ਐਮ ਐਸ ਲੀਕ ਹੋ ਗਿਆ ਚੁੱਪ ਕਰ ਜਾ ਚੁੱਪ ਕਰ ਜਾ ਚੁੱਪ ਘੋੜੇ ਐਮ ਐਮ ਐਸ ਲੀਕ ਹੋ ਗਿਆ ਕਰਕੇ ਉਹ ਲੈ ਕੇ ਆ ਜਾ ਭੱਜ ਛੇਤੀ ਜਾ ਸੱਚੀ ਪਿਆਰ ਕਰਦਾ ਅੱਜ ਦਿਨ ਹਸ਼ਰ ਦਾ ਕੱਲ ਮੈਂ ਨਹੀਂ ਰਹਿਣਾ ਬਿੱਟੇ ਹੱਸਦਾ ਤੂੰ ਰਹਿ ਤਾ ਲਾਈ ਯਾਰੀ ਮੁੱਲ ਮਨਿੰਦਰ ਇੰਨਾ ਪਿਆਰ ਕਰਦਾ ਮੈਨੂੰ ਬੇਗਾ ਕੀ ਮੈਨੂੰ ਐਂ ਦੱਸ ਕਿੱਥੇ ਟੂਣਾ ਟੱਪ ਗਿਆ ਤੂੰ ਵਾਹਿਗੁਰੂ ਮਨਿੰਦਰ ਇੰਨਾ ਪਿਆਰ ਕਰਦਾ ਮੈਨੂੰ ਸੋ ਜਾ ਚੁੱਪ ਕਰ ਜਾ ਚੁੱਪ ਕਰ ਜਾ ਐਮ ਐਸ ਲੀਕ ਹੋ ਗਿਆ ਘੋੜੇ ਓਏ ਐਮ ਐਮ ਐਸ ਲੀਕ ਹੋ ਗਿਆ ਮਨਿੰਦਰ ਇੰਨਾ ਪਿਆਰ ਕਰਦਾ ਮੈਨੂੰ ਅੱਜ ਦਿਨ ਹਸਰ ਦਾ ਤੂੰ ਮੈਂ ਮਰ ਜਾ ਮੁੰਡਾ ਕਿੱਥੇ ਗਿਆ ਪਤਾ ਨੀ ਕਿੱਧਰ ਭੱਗ ਗਿਆ ਗੱਗੀ ਦਾ ਉੱਡ ਗਿਆ ਬਈ ਉਹ ਤਾਂ ਐਂ ਤਾਂ ਗੱਗੀ ਤੇਰਾ ਪਰਿਵਾਰ ਬਹੁਤ ਸੰਕਟ 'ਚ ਹੈ ਤੈਨੂੰ ਕੁਛ ਕਰਨਾ ਪਊਗਾ ਗੱਗੀ ਬਹੁਤ ਬਣ ਲਏ ਬੱਪੂ ਮਾਨ ਹੁਣ ਬਣਾਂਗੇ ਸਪਾਈਡਰਮੈਨ ਹੁਣ ਭੱਗ ਜਾ ਓਏ ਭਾਵੇਂ ਦਾ ਘਰ ਦੇ ਉਹਦੀ ਸੜੇ ਹੋਏ ਦੀ ਕਲੇ ਜੀ ਦੀ ਬਰੌਨੀ ਇਹ ਸੋਰਾ ਹੈਗਾ ਨਹੀਂ ਕੁਛ ਵੀ ਪਤਾ ਚੱਲਦਾ ਮੈਨਾਂ ਤਾਂ ਨੂੰ ਤਾਂ ਮਾਂ ਚੱਲ ਬਿਮਾਰ ਹੋ ਰਿਹਾ ਪਤਾ ਨਹੀਂ ਕਿਹੜੀ ਕੜਾ ਜਾ ਰਿਹਾ ਡਾਕ ਚੌਂਕੀਆਂ ਵਾ ਬਾਜ ਗਿਆ ਕਰਤਾ ਹੈ ਕੌਣ ਇਹ ਆਪਣੇ ਵਾਲਾ ਜਾ ਗੱਗੀ ਹੋਰ ਕਿਸ ਕੀ ਬਾਤ ਕਰੂੰ ਓਏ ਤੂੰ ਤਾਂ ਕੀ ਲੈਣਾ ਹੈਗਾ ਉਹ ਤਾਂ ਮਲਾਂਗੜਾ ਹੈਗਾ ਇਹ 3600 ਮਲਾਂਗੜਾ ਤੁਰਿਆ ਫਿਰਦਾ ਹੈਗਾ ਇਹਨੂੰ ਨਹੀਂ ਕਹਿ ਕਰਦੇ ਅੱਛਾ ਫਿਰ ਤਾਂ ਕੁੱਤਿਆਂ ਦੇ ਪੁੰਛਾਂ ਮਰੋੜਦਾ ਬਾਈ ਹੈ ਫਿਰ ਵੀ ਤੇਰਾ ਹਾਂ ਮੇਰਾ ਮੁਰਾ ਕੋਈ ਨਹੀਂ ਭਾਈ ਹੈਗਾ ਮੇਰੇ ਹੈਗਾ ਇੱਕ ਭਰਾ ਚੱਲ ਹੋਰ ਵੀ ਬਤਾ ਤੋ ਘਰ ਟਿਕ ਜਾ ਬਿਮਾਰ ਹੋ ਰਿਹਾ ਤਾ ਜਦ ਤੋਂ ਪਤਾ ਨਹੀਂ ਮਾਨਾ ਤੈਨੂੰ ਦੀ ਦੰਦਣ ਪੜ ਰਹੀ ਹੈ ਉਸਕਾ ਜਮੀ ਨਹੀਂ ਆਂਦਾ ਬੇਰਾਣੇ ਚਾਹ ਪੀ ਲਾ ਘੰਟਾ ਹੋ ਗਿਆ ਗਲਾਸ ਨੂੰ ਫੜੇ ਨੂੰ ਕਿਉਂ ਚੁੜਕੀ ਜਾਂਦਾ ਇਹਨੂੰ ਇਹ ਚੱਲ ਪੀ ਲੂੰਗਾ ਸੋਚ ਵੀ ਤੋ ਆ ਵੀ ਪਤਾ ਨਹੀਂ ਕਿੜਾ ਗਿਆ ਕੀ ਕਰਦਾ ਹੋ ਕੁੱਤਿਆਂ ਵਾਂਗ ਕੰਮ ਲਾ ਜੂਗਾ ਮਾਮੇ ਹਾਂ ਮੈਂ ਹੁਣ ਗੱਲ ਕਮਾ ਕੇ ਨਹੀਂ ਕਰ ਸਕਦੀ ਠੀਕ ਹੈ ਮੈਨੂੰ ਘੰਟਾ ਹੋ ਗਿਆ ਦੇਖੀ ਜਾਂਦੇ ਬੰਦਾ ਆਪ ਤੋਂ ਵੀ ਗੱਲ ਕਰ ਸਕਦਾ ਨਾ ਕੋਈ ਕੌਣ ਸੀ ਬਾਤ ਅੱਜ ਕਿੱਥੇ ਗਈ ਸੀ ਛੋਰਾ ਦੇਖਣ ਤੇ ਫਿਰ ਮੈਨੂੰ ਦੱਸ ਵੀ ਕੀ ਗੱਲ ਬਾਤ ਹੈ ਓ ਬੌਲੀ ਨੂੰ ਨਹੀਂ ਪੁੱਛਿਆ ਕਰਦੇ ਐ ਨਹੀਂ ਵੀ ਮੈਨੂੰ ਐਂ ਦੱਸ ਮੁੰਡਾ ਕਿਹੇ ਆ ਇਹ ਤੋ ਆਪੋ ਦੇਖ ਲੇਗੀ ਨੂੰ ਨਹੀਂ ਪੁੱਛਿਆ ਕਰਦੇ ਓ ਬੌਲੀ ਜਿੱਦੇ ਸ਼ਗਨ ਪਾ ਦੇ ਦੇਖ ਲੈ ਕੀ ਗੱਲ ਕਰ ਲੈਂਦੇ ਗੱਲ ਕਰ ਲੈ ਮੈਨੂੰ ਐਂ ਦੱਸ ਨਾ ਮੈਂ ਮੁੰਡਾ ਸੋਹਣਾ ਤੋ ਪਤਲੀ ਹੋ ਜਾਏਗੀ ਬੇਟੀ ਇੱਕ ਬਾਤ ਤੋ ਹੈ ਇਤਨਾ ਸੁਥਰਾ ਘਰ ਹੈ ਉਸਕਾ ਹੈ ਹਾਂ ਹੋਰ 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 ਕੇ ਬੇਰੀ ਲਾਗ ਰਹੀ ਆ ਬੜੀ ਸੁਥਰੀ ਇਹਨੇ ਨੇ ਬੜੇ ਬੇਰ ਲਾਗ ਰਹੇ ਆ ਬੇਰੀ ਪਾ ਚਲੋ ਤਾਂ ਠੀਕ ਹੈ ਮੈਨੂੰ ਆ ਜੀ ਮੁੰਡਾ ਕਿਵੇਂ ਦਾ ਬਾਗਲ ਬਹੁਤ ਸੁਥਰਾ ਉਹਨਕਾ ਮੈਂ ਸਾਂ ਮੰਨ ਰਹੀ ਆ ਦੋ ਦਿਨ ਤੋਂ ਐ ਨਹੀਂ ਹਾਂ ਵੀ ਮੁੰਡਾ ਦੱਸ ਮੈਨੂੰ ਵੀ ਉਹਦੀ ਵੀ ਕੱਦ ਕਿੱਡਾ ਕਾ ਵੀ ਆਪ ਕਿਵੇਂ ਦਾ ਵੀ ਐ ਪੁੱਛਦੀ ਆ ਵੀ ਮੁੰਡਾ ਸੋਹਣਾ ਸੁਨੱਖਾ ਹੈਗਾ ਹੂੰ ਮਿੱਤੀ ਨਾਲ ਦਾ ਪੁੱਛਦੀ ਹਾਂ ਸੋਹਣਾ ਸੁਥਰਾ ਹੀ ਆ ਬੜੀਆ ਬਸ ਤੇਰਾ ਮੇਚ ਕਾ ਹੀ ਆ ਹਾਂ ਨੂੰ ਤਾਂ ਮਨ ਦੇਖਿਆ ਦਾ ਬੜਾ ਸੁਥਰਾ ਠੀਕ ਆ ਬਈ ਹਾਂ ਸੁਥਰਾ ਘਰਾਂ ਬੇਟੀ ਰਾਜ ਕਰੇਗੀ ਤੂੰ ਦੇਖ ਨਾ ਤਾਂ ਉਸਕੀ ਮਾਂ ਹੈ ਹਾਂ ਨਾ ਉਸਕਾ ਬਾਪ ਹੈ ਚਲ ਨਾ ਉਸਕਾ ਭੈਣ ਹਾਂ ਇਹ ਕਹ ਤੇਰਾ ਦਿਓਰ ਦਿਓਰ ਲੱਗਾਗਾ ਉਸਕਾ ਛੋਟਾ ਭਾਈ ਆ ਬਸ ਜ਼ਿਆਦਾ ਰੋਟੀ ਨਹੀਂ ਪਕਾਣਗੀ ਨਾ ਕੋਈ ਬਾਤ ਪਰ ਤੇ ਨਾ ਰੋਟੀ ਪਕਾਣਗੀ ਕੇ ਲੋੜ ਆ ਉੱਠ ਹੈ ਆਪੋ ਉਸਕਾ ਦਿਓਰ ਦਾ ਆਪੋ ਹੋ ਜਾਗਾ ਤੇਰਾ ਦਿਓਰ ਦਾ ਵਿਆਹ ਵੀ ਲੈ ਪਾਣੀ ਕਰਨਾ ਦਿਓਰ ਦਿਓਰ ਤਾਂ ਪਤਾ ਬਾਰੇ ਵਗ ਜਾਂਦਾ ਬਾਰੇ ਵਗ ਜਾਂਦੀ ਹਾਂ ਜੋ ਤੋ ਹੈ ਕਰ ਹਾਂ ਗੱਲ ਲੈ ਹਾਂ ਸੱਚ ਮੈਨੂੰ ਐ ਦੱਸ ਮੈਂ ਸੁਣਿਆ ਦੀ ਵੀ ਮੁੰਡਾ ਪੱਗ ਬੰਦਾ ਸਰਦਾਰਾ ਚੱਲ ਕੁਛ ਮਰਜੀ ਹੋਵੇ ਮੇਰੀ ਗੱਲ ਤਾਂ ਸੁਣ ਤੂੰ ਉਹਦੇ ਨਾਲ ਸੂਟਾਂ ਨਾਲ ਦੇ ਪੱਗਾ ਬਣਾ ਇੱਕ ਦੀ ਜੇ ਤੂੰ ਤੋਤੇ ਰੰਗਾ ਸੂਟ ਪਾਏਂਗੀ ਤਾਂ ਤੋਤੇ ਰੰਗੀ ਪੱਗ ਜੇ ਲਾਲ ਸੂਟ ਪਾਏਂਗੀ ਤਾਂ ਲਾਲ ਪੱਗ ਰਾਜ ਕਰੇਗੀ ਮਾਰੀ ਚੋਰੀ ਰਾਜ ਕਰੇਗੀ ਸਰਮਾ ਬਰੀ ਚ ਲੈ ਕੇ ਆਉਂਗੀ ਬਰੀ ਚ ਤੇ ਮੈਂ ਕਹਿੰਦੀ ਸੀ ਦੇਖ ਹੁਣ ਮੈਂ ਕਿਹੜਾ ਇੱਥੇ ਰਹੂੰਗੀ ਹਨਾ ਜੇ ਮਹੀਨੇ ਤੱਕ ਵਿਆਹ ਕਰਤਾ ਮੈਂ 2 ਮਹੀਨਿਆਂ ਨੂੰ ਮੈਂ ਬਾਹਰੇ ਵਗ ਜਾਊਂਗੀ ਹਨਾ ਮੇਰੀ ਗੱਲ ਸੁਣ ਲਾ ਬਾਹਰੇ ਤਾਂ ਭਾਗ ਜਾਏਗੀ ਹੈ ਸੂਟ ਜਾਹੇ ਜਾਂ ਮਰਜ਼ੀ ਪਾ ਤੇਰੀ ਮਰਜ਼ੀ ਪਰ ਚੂੜਾ ਨਹੀਂ ਤਾਰਨਾ ਤੇ ਬਣ ਕੇ ਡੇਢ ਕੀ ਹੁੰਦਾ ਸਵਾ ਮਹੀਨਾ ਉਹ ਰੱਖੀ ਚੱਕ ਲੈ ਹੁਣ ਲੋਕਾਂ ਨੂੰ ਥੋੜੀ ਦੱਸਣਾ ਹੈ ਮੇਰਾ ਵਿਆਹ ਹੋਇਆਗਾ ਜਿਸ ਨਾਲ ਹੋਇਆ ਉਹਨੂੰ ਪਤਾ ਹੋ ਚੂੜਾ ਤਾਂ ਮੈਂ ਏਅਰਪੋਰਟ ਤੇ ਉਹ ਚ ਪਾ ਜਾਊਂਗੀ ਕਾਚ ਡਸਟਬਿਨ ਚ ਨਿਊ ਨਹੀਂ ਕਰੇਗਾ ਤੇ ਇੱਕ ਗੱਲ ਹੋਰ ਇੱਕ ਗੱਲ ਹੋਰ ਬਈ ਇੱਧਰ ਜਿੰਨੇ ਸੂਟ ਪਾਉਣੇ ਤੇ ਪਾ ਲੈ ਉੱਥੇ ਮੈਂ ਇੰਨਾ ਨਿਕ ਟੌਪ ਪਾਇਆ ਕਰੂੰਗੀ ਨਾ ਸੁਤਰੀ ਨਹੀਂ ਲੱਗਣੀ ਤੇ ਉੱਥੇ ਜਾ ਕੇ ਮਰਿਆ ਦੇ ਜਵਾ ਸੂਟ ਪਾਇਆ ਕਰ ਕੀ ਇੱਜ਼ਤ ਬਣਾ ਕੇ ਰੱਖੀ ਉੱਠਾ ਕੜੀ ਮਾਰਾ ਨਾਕ ਮੰਦ ਉਹ ਕਰਦੇ ਇੱਕ ਸੋਹਣਾ ਲੱਗਣਗੇ ਨਿੱਕੇ ਨਿੱਕੇ ਝੁੱਗੀਆਂ ਜੀ ਆਪਾਂ ਜਾਂ ਹਾਂ ਮਾਂ ਮੇਰੇ ਕਿਹਾ ਤੈਗਾ ਤੂੰ ਪਤਲੀ ਹੋ ਜਾਏਂਗੀ ਮਾਮਾ ਤਾਂ ਆਓ ਮਾਰੀ ਨਾਕ ਨਾ ਕਟਵਾ ਦਈਏ ਛੋਰੀ ਇੱਜ਼ਤ ਬਣਾ ਕੇ ਰੱਖੀ ਮਰੀ ਅੱਗਾ ਕਿੰਨੀ ਕੁ ਕਟਾਤੀ ਅੱਗਾ ਕਿਦ ਨਾਲ ਭਾਗੀ ਮੈਂ ਇਹ ਚਲ ਇੱਜ਼ਤ ਤੋਂ ਐ ਮਰੀ ਗਾ ਮਾਂ ਹਾਂ ਅੱਜ ਕੱਲ ਅਗਲੀ ਆਉਦੀ ਭੱਜ ਜਾਂਦੇ ਮੈਂ ਕਿਦ ਨਾਲ ਭਾਗੀ ਚਲ ਨੂੰ ਤੋਂ ਤੇਰਾ ਪਾ ਮਾਣ ਹੈ ਬਿੱਤੀ ਇੱਕ ਗੱਲ ਸੁਣ ਲਓ ਮੇਰੀ ਹਾਂ ਤੁਹਾਡੀ ਪਸੰਦ ਦੇ ਨਾਲ ਕਰਾਈ ਜਾਂਦੀ ਆ ਮੈਂ ਐਡੇ ਸ਼ੁਕਰ ਮੰਨਾ ਚੱਲ ਉਹ ਤਾਂ ਤੇਰਾ ਹੱਕ ਬਣਾ ਬਿੱਟੇ ਹਾਂ ਕਿਉਂ ਛੇੜਦਾ ਇਹਨੂੰ ਕੋਈ ਇਹੋ ਜੀ ਗੱਲ ਕੱਢੂਗੇ ਇਹ ਮੁਰਕੇ ਤੇ ਉੱਥੇ ਬੈਠਣ ਜੋਗਾ ਨਹੀਂ ਹੈਗਾ ਨਾ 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 ਨੂੰ ਤਾਂ ਸਿਆਣੀ ਹੈ ਮੇਰੀ ਬੇਟੀ ਦੇਖੀਏ ਮਹੀਨਾ ਦੋ ਮਹੀਨਾ ਮੈਂ ਵਿਆਹ ਹੋ ਜਾਏਗਾ ਹੈ ਮਾਰੀ ਚੋਰੀਗਾ ਨਿਮਿਤੀ ਇਹਦਾ ਗਲਾਸ ਫੜ ਕੇ ਰਸੋਈ ਤੇ ਰੱਖਿਆ ਚਾਹਤਾ ਇਹ ਪੀਂਦਾ ਨਾ ਪੀਣ ਤੋਂ ਲੱਗ ਰਿਹਾ ਹੂੰ
चार घंटे हो गए चबूतरे च चाह पाई बैठे भाई आप भी करांगे जेडी अजकल करदे ने पहला ब्याह तो पहला कुड़ी दी वेडिंग ना चूड़ी नहीं पा देंदे बैंगल सेरेमनी ओ भी करांगे आप आहो चल कर देंगे बेटियां मरना तो बड़ी खुशी आ वै इस तरह रिश्ता हो लिया देख दे कैया करके पक्का कर देंगे भाई चूड़ा मैं अपनी पसंद दा पाऊंगी आओ पा लिए ਸਟੜਾ ਤਾਂ ਡਸਟਬਿਨ ਚ ਆਪ ਦੀ ਪਸੰਦ ਦਾ ਪਾ ਕੇ ਕੀ ਕਰੇਂਗੀ ਬਈ ਲਹਿੰਗਾ ਵੀ ਮੈਂ ਆਪ ਦਾ ਰੈਂਟ ਤਰੁੰਟ ਤੇ ਨਹੀਂ ਲੈਂਦੀ ਮੈਨੂੰ ਆਪ ਦਾ ਲਿਆ ਕੇ ਦਿਓ ਤੂੰ ਤਾਂ ਕੱਲ ਨੂੰ ਸਾਰਾ ਕੁਝ ਹੀ ਕਹੇਂਗੀ ਵੀ ਆਪ ਦਾ ਫਿਰ ਤਾਂ ਕੰਗਾਲ ਕਰਦੇ ਤੇਰੀ ਮਾਂ ਨੂੰ ਇਹ ਛੋਰੇ ਵਾਲੇ ਤੋਂ ਮੰਗਦੇ ਦੇਖੇ ਆ ਤੂੰ ਆਪੋ ਮੰਗਣ ਲੱਗ ਰਹੀ ਆ ਜਾਂ ਤੋ ਮਾਂ ਬਾਪ ਦਾ ਚਾਚੇ ਤਾਇਆ ਦਾ ਫਰਜ਼ੋ ਆ ਤੂੰ ਤਾਂ ਹੀ ਮੱਚੀ ਜਾਂਦੇ ਰਹਿਣਾ ਮੇਰੇ ਤੇ ਸਾਰੇ ਲੈ ਓਏ ਉਹ ਤੂੰ ਇੱਥੇ ਪਿਆ ਰੋਟੀ ਬਣਾ ਲਾਦਾ ਓਏ चल मैं बाथरूम जाया वा यार रिश्ता नहीं हो रहा फिर झूठ सा बोलनी बैली का प्यार आहो बैली का प्यार है जवाब देगा जवाब देगा जाला मारू जाला मारू जाला मारू जाला मारू मारा मारा दस मारा काला कर दू मार के जा गल कर दे झूठ बोलिया रिश्ते रिश्ता नहीं कराऊंगा झूठ बोल के फिर दसो मेरी गल सुनो जवाब दे भाई यार की बाई मैं स्पाइडरमैन आ मैं तेरे दादे की उम्र दा मैं 3 साल तो अमरीका हो गए मैनू बैठे नू मार गला हां बोलो दोगे जवाब कैमरा फट कर रेडी भाई अपनी घराट ते बस ठीक है जिम्मे जिम्मे मैं कहूं करोगे हां भाई करांगे हां हां भाई पक्की गल है भाई देख लो मुकर दे ता नहीं ना मुकर दे नहीं भाई नहीं जेल होगी 20 साल ली ठीक है भाई हां तू कुड़ी बहुत सोहनी है जिदे नाल तू प्यार हो करदा है ब्याह करन फिरदा है भाई ओ तो कुड़ी बहुत मैं मोटी तो की मैं मोटी तो तूड़ी दबाउनी है ता तूड़ी दबाउनी है ता सीजन ते लेके जानी है ओ ता मेरे सर तक सड़या होया बाजार हुन मेरे पीछे ना आयो नहीं जाला मारूंगा मैं समझ गया समझ गई भाई हां आउंदे ता नहीं ना भाई आउंदे नहीं अभी चल ठीक है पता नहीं भाई कौन थी का जवाब दे दी भाई भाई जवाब ही देना है भाई जो कुटता बहुत है और भाई मेरी तो उठे पदरी बनाती ने मैं जब बाथरूम गया ओदा बिच ही रह गया मेरा ता के करन लग रे छोरी कद की ठुंगा सी लग रे मारने समा खड़ जा गुआ गुआ हटा दे तो मैं इसका लहंगे देख रही हूं मैं भी केड़ा दे ब्याह ते पाऊंगी मैं हां हां फिर कौन सा करे फिट देना ले फिट नु हजे खड़ जा मैं देखता लवा
ਮੈਨੂੰ ਆਪ ਤਾਂ ਫਿੱਟ ਹੋ ਜਾ ਪਹਿਲਾਂ ਫਿਰ ਤੈਨੂੰ ਦਿਖਾਉਂਗੀ ਨਾਲੇ ਐ ਨਹੀਂ ਫਿੱਟ ਹੁੰਦਾ ਉਹਦੀ ਫਿਟਿੰਗ ਕਰਾਉਣੀ ਪੈਂਦੀ ਹੁੰਦੀ ਹੈ ਹਾਂ ਮਿੱਤਰਾਂ ਦੇ ਉਮਰੇਲੇ ਤੋਂ ਹਾਏ ਉੱਡ ਗਈ ਮੈਂ ਹਟਾਉਂਗਾ ਤਾਂ ਕਰਦੇ ਫਿੱਟ ਹੈ ਸਕਾਈ ਤੇ ਤੂੰ ਲਾਉਣੀ ਏ ਉਡਾਰੀਆਂ ਫਲਾਵਰਸ ਕੋਈ ਬਲੇ ਤਵਾੜਾ ਲੈ ਗਿਆ ਐ ਕਿਤਨਾ ਸੁਥਰਾ ਨਾਚਰ ਹੈ ਕਿਉਂ ਮੰਨਦਾ ਜਲੰਧਰ ਤੇ ਜਾਂਦਾ ਹੁੰਦਾ ਸੀ ਪਹਿਲਾਂ ਮੈਂ 2012 ਚ ਫਲਾਵਰਸ ਕੋਈ ਬਲੇ ਤਵਾੜਾ ਲੈ ਗਿਆ ਆ ਲੈ ਗਿਆ ਸੋਹਣਾ ਅਲੀਲਾ ਕੀ ਕਰੇਗੀ ਹੈ ਮੇਰੀ ਮੈਰਿਜ ਆਉਣ ਵਾਲੀ ਹੈ ਹੁਣ ਉੱਥੇ ਬੀਅਰ ਕਰੂੰਗੀ ਮੈਂ ਬੀਅਰ ਹੀ ਕਹਿੰਦੇ ਹੁੰਦੇ ਨੇ ਵੇ ਹਾਂ ਬੀਅਰ ਹਾਂ ਉੱਥੇ ਬੀਅਰ ਕਰੂੰਗੀ ਮੈਂ ਚੱਲ ਵਧੀਆ ਹਨ ਫਿਰ ਮੈਨੂੰ ਕੀ ਭੇਜੇਂਗੀ ਤੂੰ ਉੱਥੋਂ ਪਹਿਲਾਂ ਮੈਨੂੰ ਜਾਣ ਦੇ ਨਾਲੇ ਗੱਗੀ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚੱਲ ਲੈਂਗੇ ਬਾਅਦ ਚ ਦੇਖਦੀ ਹਾਂ ਹਾਂਜੀ ਕਿਉਂ ਟੂ ਕਰੋ ਤੁਸੀਂ ਟਾਕਸ ਦੇਖ ਹਨਾ ਗਾਇਸ ਜਿੰਨਾ ਟਾਈਮ ਆਪਣੀ ਆਖੀ ਆਦੀ ਗਾਇਸ ਮੁੰਡੇ ਨੂੰ ਗਾਇਸ ਹੀ ਕਹਿੰਦੇ ਹੁੰਦੇ ਆ ਗੈਸ ਸਿਲੰਡਰ ਵਰਗੀ ਮੂੰਹ ਵਾਲੀ ਵੀ ਗਾਇਸ ਕਹਿਣੀ ਹੈ ਲੈ ਗਾਇਸ ਕਹਿਣੀ ਹੈ ਗਾਇਸ ਗਾਇਸ ਵੀ ਮੁੰਡਾ ਤੂੰ ਕੋਈ ਹੋਰ ਗਾਲ ਗੂਲ ਕੱਢ ਲੈ ਗੈਸ ਤਰ੍ਹਾਂ ਕਹਿ ਤੇਰੇ ਮੂੰਹ ਤੋਂ ਨਹੀਂ ਸੋਹਣਾ ਲੱਗਦਾ ਹੋਰ ਦੇਖ